वाहे गुरु जी का खालसा, वाहे गुरु जी की फतेह। तन तन साहिब, श्री गुरु ग्रंथ साहिब जीयां दी पावन हजूरी विच बड़े ही अदब अते सत्कार दे नाल शाम दे दीवाना विच जुड़ बैठ करके जीवन दियां घड़ियां नूं आप जी सफलियां बना रहे हो। सुभागा समा सतगुरां दी कृपा नाल मिले है। आओ गुरु चरणा विच इहनूं सफला बनाईए। गुर इतिहास दी पावन लड़ीवार कथा दे विचों आप जीयां ने सरवण कीता सी, जिस वेले राक्षस देवलूत दा वजीर अरदास करके गुरु नानक साहिब जीयां दे पास पहुंचे है, दर्शन करके निहाल होया, अपने जीवन नूं बदलाव विच लैके आउण लई सतगुरां तों आसीस मंगी है, चल के अपने राजे देवलूत नूं आखण लगे आ, उह मनुख नहीं उह ते महापुरख हन, राजन मेरी गल मन्नो, गुरु धारण करके अपना जीवन सफला बना लो, ते रब वर्गे ने राक्षसां दा राजा आखण लग्या ये मनुख मेरे शिकार हन, मैं अपने शिकार नूं अपना रब अपना खसम किवें मन लवां। गुस्से विच आके राक्षसां दी फौज नूं लैके पहाड़ी तों उतरिया, जिस पासे गुरु नानक साहिब महाराज एक पर्वत दी चोटी ते रुख थले बैठे ने, गुस्से विच भरिया पीता उस पासे चलिया। जो नेड़े आया फौज दे समेत राजा देवलूत राक्षस अन्ना हो गया, कुछ भी दिसदा नहीं, कुछ नजर नहीं आउंदा, अंतां दा दुखी है, पर वजीर आखदा मैनू ते साफ दिसदा। इन्हां सारे प्रकरणां नूं आप जी ने बड़े विस्थार सहित सरवण कीता। आओ कुछ समा मन चित बिरतियां नूं एकागर चित बनाइए, पाओ प्रेम दी सांझ, बख्शो आसीस, गज वज के आखो जी सतनाम श्री वाहे गुरु साहिब जी, सतनाम श्री वाहे गुरु साहिब जी, दोहरा अब मुझ दर्शन दें जे, चरण शरण हो आओ, तर शरदा सेवा करो, सदा जपो तिन नाओ। तीन दुनिया दे मालक सतगुरु जी एक वीरान टापू ते बैठे ने, इथों दा राजा जिहदा राज राक्षसां वाला है, शाह काले रंग उच्चे लंबे कत, जिन्हां दा खाना पीना शराब ते मास, जगत गुरु गुरु नानक साहिब जी उहनूं नजर नहीं आउंदे, अखां तों अन्ना हो गया, पर राजे देवलूत दा वजीर आखण लग्या राजन मैनू ते सतगुर नजर आउंदे आ, दिस रहे आ। उह कहिंदा ऐसा की कारण है, सतगुर तुहानूं नजर आउंदे आ, मैनू क्यों नहीं? वजीर कहिंदा जी मेरा मन शुद्ध है, मेरे मन विच मैल नहीं, तुहाडे मन विच कपट है, छल है, राक्षस बिरती है, इस करके तुहानूं रब ते रब दे प्यारे दिसदे नहीं। हंकारी बंदे दा मन मैला हुंदा, इस करके ना रब नजर आवे, ना रब दी सृष्टि नजर आवे। आखिरकार
शर्मिंदा होके राजा राक्षस देवलूत आखन लग्या, मैं इन्हां नूं अपना रब गुरु मनन लई तैयार हाँ, पर मन्ना ते तां जे मैनूं दिसदे हो, पर जे मैं पिछे मुड़ के वेखदा मैनूं साफ नजर आउंदा, पर जदों इन्हां फकीरां वल वेखदा मैं ते मेरी फौज अखां तों अन्नियां हुंदी है। जदों वजीर ने वेखिया राक्षस राजा देवलूत मन करके साफ हो गया, कपट कोई नहीं, छल कोई नहीं, आखन लग्या राजन हुण रब दे दर तेरी पुकार सुनी जा सकती है। परमात्मा दे घर दे विच उही सफले ने जिन्हां अंदर कपट नहीं है, छल नहीं है, वरना इत्थे दुनिया धर्मी होके धार्मिक बन के भी अंदरों पाप नाल भरी हुई है। जे मन विच छल ते कपट है, मन विच बेईमानी ठगी ठोरी चलाकी ते झूठ है, मत जाने तुहानूं धर्म दा लवास बचा लेगा, नहीं बचा सकता। बचाएगा तां जे मन दी मैल कट्टी हुई है, जे मन विच परका बुरा नहीं है, पराए दी बुराई नहीं है। जदों राजे दा मन शुद्ध होण लग गया, शुद्ध क्यों होया, वो पहला सोचता सी मेरे शिकार ने, ये मेरा मांस हन, गोश्त हन, मैं क्यों चुका, हंकार सी। बंदा बेवस होके रब नूं चेते करदा है, सुख विच रब किसे नूं चेते नहीं आउंदा, दुखां विच सारे रब दे घर नूं भजदे आ। ज्यादा शरदा किथे मिलेगी तुहानूं, जां शमशान घाट ते जां हॉस्पिटल तों बाहर। ये दो थावां ने जिथे बंदे दे अंदर कपट नहीं हुंदा, छल नहीं हुंदा, अपना हॉस्पिटल पिया हुंदा है, बंदा कहिंदा अग लाउणी माया नूं रब्बा तूं बचा ले, किसे तरीके नाल जान बचाए दी। शमशान भूमि विच खड़िया बंदा सोचदा इत्थे किसे दा की है, साडा की है, पर बाहर आके फिर उही माया प्रेर लैंदी। अज कहिंदे ऐसा साफ सुथरा मन उहदा होया, अपने वजीर नूं आखदा मैं माफी मंगदा, गुस्ताखी है, मैं इन्हां फकीरां संतां महापुरखां दा प्रताप नहीं जाणिया, पर एक बार बेनती ते करके वेख सानूं दर्शन दे दे, अजे तक सानूं कुछ नजर नहीं आउंदा। तब गमन्यो श्री गुरु आचारी, बांधे हाथ देव बिनै उचारी। लखां राक्षसां दे विच केवल एक राक्षसां दा वजीर है जिहनूं सतगुर नजर आउंदे आ। दोने हाथ जोड़ के राजा ते उहदी फौज नूं खड़ा के पहाड़ चढ़ के सतगुरां दे कोले आ गया, चरना ते वंदना करके कहिंदा बाबा जी, बाबा शब्द बहुत पवित्र है, पर अज सब तों वध बदनाम है, क्योंकि जदों बाबा शब्द आम लोगों लई वरत्या जाण लग जे, कोई भी होवे उहदा सत्कार नहीं करदा। बाबा उहनूं कहा जांदा जो आत्मक मंडल दी उड़ारी लावे, जो ज्ञान विच प्रबोध होवे। गुरु बाबा जी दे सन्मुख हाथ जोड़ के आखन लग्या, कहिंदा पातशाह मैं चल के आप जी दी शरण विच आया, केवल कृपा करो, दया करो, साडे औगण च तारो ना। पूरन पुरख सदा अविनाशी, गत दायक काटत जम फासी। जमा दियां फाइयां कट्टण वाले हो, आप मुक्ति दे दाते हो, तुहाडी शरण विच सारे आउंदे आ, गुरु नानक दे दर ते कौन नहीं आउंदा। ओ सानू लगदा सी सिखां सी बंदे आ तां तुरे फिरदे आ, इस दाते दे दर ते हर एक सृष्टि आउंदी है, भूत प्रेत जिन बैताल देवते, सतगुर सारिआं दे सांझे रहिवर ने, कल्ले मनुखां दे नहीं। हर कोई उस परमात्मा नूं मत्था टेकदा, भावे कोई पशु पक्षी परिंदा होवे, ओह किसे रूप विच वी आवे। पातशाह कृपा करो, जे मेरे राजे ते भी दया कर दिओ, औगणा चितारो, क्योंकि राजा कपटी सी, राज उही करदा जिहदे मन विच कपट होवे। ईमानदार बंदा जे राज तख्त ते बैठा ते राज कर नहीं सकदा कलयुग दे समें च। दुनिया दा सब तो वध बेईमान बंदा लोकां दी पसंद दा राजनेता हुंदा, सब तो वध करप्ट, ते भले मानस नूं ते लोक बंदा ही नहीं समझदे। हुण ये राक्षस जिन्हें अपने सारे टापू उत्ते आतंक मचाया होया,
कोई मनुखा नाम दा जीवे तराजे कोई मनुख आ जे जानवर आ जे शिकार कर लेंदे ने राक्षसा दा खाना की उन्हां दी वृत्ति की है। पर इन्हें उस वृत्ति दे सदका गुरु नानक साहब नूं भी नहीं बख्शिया। कहिंदा सी तीन मनुख मेरा शिकार हन, इन्हां नूं मैं मार मुकावांगा। संत रूप सब के सुखदाए अब परतीत तुम्हारे आए। वजीर कहता पातशाह जी मेरे राजे नूं आप ते भरोसा होया, पर होया बड़ी देर बाद है। उते भी तरस करते, बेशक खरबूजे नूं वेख खरबूजा पकदा है, चलो पक्या ते सही गलिया ते नहीं। बेशक वो राक्षस दी बिरती माड़ी है, वो किसे होर तरीके नाल सोचदा सी गुरु साहिब बारे, पर अपने वजीर नूं वेख के उहदे मन ते प्रभाव पिया ते चंगा नहीं कि माड़ा है, चंगा ही है। तरले करके कहिंदा महाराज इन्हां दे पिछले औगण ना चितारो, इन्ना बड़े पाप कीते ने। इन पर मेहर दृष्ट निज कीजे प्रगट भूप को दर्शन दीजे। गुरु बाबा जी आखन लगे उस मंत्री नूं, कहिंदे सज्जना की मंगदा फिर दस की चाहिदा तैनूं, क्योंकि इहदे मन च शब छल नहीं है, कपट नहीं है। कहिंदा महाराज राज भाग जग दे पदार्थ नहीं चाहिदे, किरपा करके मेरे राजे नूं ते राजे दी फौज नूं अपने सोहणे दीदार बख्श दिओ। आखो सतनाम, होर नहीं कोई चाहिदा। कोई अखां तो अन्ने होए पए आ, पिछे वेखदे आ सब कुछ दिसदा, सामने आउंदे ने कुछ नजर नहीं आउंदा। सुनिया कपट सचिव की बानी बिन देख बोले गुण खाने। सतगुरां ने वेख्या वजीर दे मन विच कोई कपट नहीं, कोई छल नहीं, कोई बेईमाना नहीं। ते राजा भी सचमुच अंदरों झुक के कहिंदा है मैनू दर्शन करा दिओ। रौला ते मनदा है, धर्म कादे लई दिखावे लई थोड़ा है। धर्म बनिया है मन नूं समझाउण लई, मन नूं चंगे राह पाउण लई, पर मन ने धर्म ही ला लिया लोकां नूं लुट्टण लई। आखो सतनाम, मन ने धर्म दे तौर तरीके बदलते, अज फलाणा दिन आह कपड़े पा लो, अज फलाणा दिन आह वर्त रख लो, अज आह चीज खा लो, आह चीज छड़ दो, रब मिलूगा नहीं। एक पखंड ने सिर्फ इन्हां पखंडां दे नाल किसी का घर भर सकदा ते किसी का खाली हुंदा है। रब दे घर ते कोई वल छल फरेब नहीं है। सिद्धी जी गल है वी तू आपा वेच के आ जा, तू मेरा ते मैं तेरा। गुरु नानक साहिब महाराज ने वेख्या भी राजे अंदर कपट खत्म हो गया है। गुरु पातशाह कहिंदे भावे ओह बख्शण योग नहीं हन, इन्हां दे पाप बड़े ने, पर वजीरा तू बचोला बन के आया है, तेरी लाज रखदे आं। उपत लोचन खोलो नीके देखो हम दिश आहे नजीके। गुरु नानक साहिब महाराज कहिंदे वजीरा फिर आवाज मार के आख भी अखां बंद करके खोल के साडी तरफ चल पाओ। दीन दुनिया दे मालक दे दिलां दीआं जाणदे ने, मन दीआं जाणदे ने। वजीर ने आवाज दित्ती अपने राजे देवलूत नूं, राक्षसां दे समेत आखिया उही अगे आयो जो मन नीवा करके आउणगे, क्योंकि मन दे कपटी नूं कुछ नजर नहीं आउणा, बलर हो जाणगे, अन्ने हो जाणगे। जदों कहिंदे मंत्री ने आवाज मारी ना बड़ी शरदा दे नाल, राक्षस ने अखां बंद कीतियां ते जदों खोलियां अखां दे सामने ਉਹ ਮਹਾਂਪੁਰਖ ਬੈਠੇ ਨੇ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਜਗਤ ਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ। ਸਤਿਗੁਰਾਂ ਦੇ ਦੀਦਾਰ ਕਰਕੇ ਮਨ ਨਿਹਾਲ ਹੋ ਗਿਆ। ਸੁਣੀ ਕਾਨ ਮਹਿ ਜਬ ਗੁਰੂ ਮਾਨੀ ਖੁੱਲ ਗਈ ਲੋਚਨ ਪਾਤ ਮਹਾਨੀ। ਜਦੋਂ ਸਤਿਗੁਰਾਂ ਨੇ ਆਵਾਜ਼ ਮਾਰੀ ਆਓ ਰਾਜਨ, ਕਹਿੰਦੇ ਗੁਰੂ ਸਾਹਿਬ ਦੇ ਬਚਨਾਂ ਨੇ ਐਸੀ ਕਿਰਪਾ ਕੀਤੀ ਮਾਨੋ ਰਾਜੇ ਦੇ ਪੈਰਾਂ ਨੂੰ ਬੇੜੀਆਂ ਪਈਆਂ ਸੀ, ਖੁੱਲ ਗਈਆਂ। ਤੁਰਿਆ ਨਹੀਂ ਸੀ ਜਾਂਦਾ ਉਸ ਪਾਸੇ, ਬੜੇ ਚਾਅ ਨਾਲ ਖੁਸ਼ੀ ਨਾਲ ਭੱਜ ਕੇ ਪਹਾੜੀ ਚੜ੍ਹਿਆ, ਜਿਸ ਪਹਾੜ ਤੇ ਮੇਰੇ ਪਾਤਸ਼ਾਹ ਬੈਠੇ ਆ। ਕਹਿੰਦੇ ਬਾਕੀ ਰਾਕਸ਼ ਜਿਹੜੇ ਰੌਲਾ ਪਾਉਂਦੇ ਆਉਂਦੇ ਸੀ, ਹਾਹਾਕਾਰ ਜਿੰਨਾ ਮਚਾਈ ਸੀ, ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਮਨ ਨੀਵਾ ਕਰਕੇ ਗੁਰੂ ਸਾਹਿਬ ਦੀ ਤਰਫ ਚੱਲ ਪਏ। ਕਮਲ ਬਦਨ ਕੋ ਜਬ ਹੀ ਦੇਖਾ ਰਾਕਸ਼ਾਂ ਦਾ ਰਾਜਾ ਦੇਵਲੂਤ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ ਚਰਨਾਂ ਤੇ ਆ ਕੇ ਲੰਮਾ ਹੀ ਪੈ ਗਿਆ। ਇਹ ਰਾਕਸ਼ਸ ਝੁਕੇ ਨਹੀਂ ਸੀ ਕਦੇ। ਰਾਕਸ਼ਸ ਹੰਕਾਰੀ ਪੁਰਸ਼ ਨੂੰ ਕਹਿੰਦੇ,
ਰਾਵਣ ਵਰਗੇ ਹੋਏ, ਹਰਨਾਕਸ਼ ਵਰਗੇ ਹੋਏ, ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਝੁਕਣਾ ਨਹੀਂ ਸੀ ਆਉਂਦਾ, ਟੁੱਟ ਜਾਣਗੇ, ਝੁਕਦੇ ਨਹੀਂ। ਦੇਵਤਾ ਕਿਹਨੂੰ ਕਹਿੰਦੇ ਆ? ਜੋ ਹਰ ਗੱਲ ਵਿੱਚ ਨਿਮਦਾ ਹੋਵੇ, ਝੁਕਦਾ ਹੋਵੇ, ਨਿਰਵਾਣਤਾ ਹੋਵੇ। ਇਹ ਰਾਕਸ਼ਸ ਜੋ ਅੱਜ ਤੱਕ ਕਿਸੇ ਅੱਗੇ ਝੁਕਿਆ ਨਹੀਂ, ਗੁਰੂ ਨਾਨਕ ਸਾਹਿਬ ਜੀ ਦੇ ਸਨਮੁਖ ਚਰਨ ਫੜ ਕੇ ਸਿਰ ਰੱਖ ਕੇ ਡੰਡਾਉਤ ਕਰਦਾ ਏ। ਲੱਖ ਕਰ ਕਲਾ ਵਿਸ਼ਾਲ ਮਹੀ ਪਾ, ਬਿਨੈ ਬਖਾਨੀ ਬੈਠ ਸੰਮੀ ਪਾ। ਸਤਿਗੁਰ ਕਹਿੰਦੇ ਬੈਠੋ, ਸਾਹਮਣੇ ਬਹਿ ਗਏ ਚੌਂਕੜਾ ਲੈ। ਸਾਰਾ ਪਹਾੜ ਭਰ ਗਿਆ, ਦੂਰ ਦੂਰ ਤੱਕ ਰਾਕਸ਼ਸ ਅੱਜ ਬੰਦੇ ਬਣੀ ਬੈਠੇ ਆ, ਭਗਤ ਬਣ ਕੇ ਬੈਠੇ ਆ। ਸਤਿਗੁਰ ਕਹਿੰਦੇ ਦੱਸੋ ਭਾਈ ਕਿਵੇਂ ਆਏ? ਕਹਿੰਦਾ ਬਾਬਾ ਜੀ ਬਖਸ਼ ਲਓ, ਔਗਣ ਬੜੇ ਆ, ਗੁਨਾਹ ਬੜੇ ਆ, ਪਰ ਮੰਨ ਗਏ ਆ ਵੀ ਤੁਸੀਂ ਕਰਾਮਾਤੀ ਹੋ, ਪਰਮਾਤਮ ਹੋ, ਕਿਉਂਕਿ ਰਾਕਸ਼ਸ਼ ਤੇ ਨਾਸਤਕ ਰੱਬ ਨੂੰ ਨਹੀਂ ਮੰਨਦੇ। ਉਹ ਕਹਿੰਦੇ ਰੱਬ ਹੁੰਦਾ ਹੀ ਨਹੀਂ, ਪਰ ਅੱਜ ਉਹ ਰਾਕਸ਼ਸ਼ ਆਪ ਮੰਨਦੇ ਆ। ਕਹਿੰਦੇ ਪਾਤਸ਼ਾਹ ਅੱਗੇ ਰੱਬ ਨੂੰ ਨਹੀਂ ਸੀ ਮੰਨਿਆ, ਅੱਜ ਰੱਬ ਵੇਖ ਲਿਆ, ਅੱਜ ਵੇਖ ਲਿਆ, ਕਰਾਮਾਤ ਵੇਖ ਲਈ ਹੈ ਤੁਹਾਡੀ। ਗੁਰੂ ਬਾਬਾ ਜੀ ਕਹਿੰਦੇ ਤਰਸ ਕਰਨਾ ਸਿੱਖ ਲਓ। ਹੁਣ ਰਾਕਸ਼ਸ਼ ਕਾਹਦਾ ਜਿਹਨੂੰ ਤਰਸ ਆ ਜੇ? ਉਹ ਕਸਾਈ ਗਾਦਾ ਜਿਹਦੇ ਅੰਦਰ ਰਹਿਮ ਆ ਜੇ। ਵੱਧ ਰਹਿਮ ਬੰਦਾ ਹੀ ਤੇ ਰਾਕਸ਼ਸ਼ ਹੈ। ਜੋ ਬੱਚਿਆਂ ਨੂੰ ਕੱਟ ਵੱਢ ਦੇ ਜਲਾਦ ਬਣ ਕੇ, ਉਹ ਰਾਕਸ਼ਸ਼ ਨਹੀਂ ਤੇ ਹੋਰ ਕੀ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕੁਝ ਮੰਗਣਾ ਚਾਹੁੰਦੇ ਹੋ? ਅੱਖਾਂ ਭਰਿਆ, ਕਹਿੰਦੇ ਸਹਿਬਾ ਲੱਖਾਂ ਸਾਲ ਹੋ ਗਏ ਸਾਨੂੰ ਭਟਕਦਿਆਂ ਨੂੰ, ਇਹਨਾਂ ਜੰਗਲਾਂ ਦੇ ਵਿੱਚ ਆਪਣੇ ਘਰ ਬਣਾ ਕੇ, ਆਪਣਾ ਰਾਜ ਕਾਇਮ ਕਰਕੇ ਹਉਮੈ ਚ ਤੁਰੇ ਫਿਰਦੇ ਹਾਂ। ਪਤਾ ਨੀ ਕਿੰਨੇ ਜਨਮ ਟੇਢੀਆਂ ਜੂਨਾਂ ਦੇ ਪ੍ਰਾਪਤ ਹੋਈ, ਪਰ ਕਦੇ ਰੱਬ ਪ੍ਰਾਪਤ ਹੋਇਆ ਨਾ। ਕਰੀ ਅਵਗਿਆ ਰਾਵਰ ਜੋ, ਕਿਰਪਾ ਧਾਰ ਬਖਸ਼ੋ ਤੁਮ ਸੋ। ਇੱਕੋ ਹੀ ਮੰਗ ਮੰਗਣੀ ਚਾਹੁੰਦੇ ਆ, ਸਤਿਗੁਰੂ ਜੀ ਅਸੀਂ ਤੁਹਾਡੀ ਪਛਾਣ ਨਹੀਂ ਕਰ ਸਕੇ, ਆਪ ਜੀ ਦੀ ਅਵਗਿਆ ਕੀਤੀ ਹੈ, ਤੁਹਾਡਾ ਨਿਰਾਦਰ ਕੀਤਾ ਸੀ ਤੇ ਤੁਹਾਨੂੰ ਸ਼ਿਕਾਰ ਬਣਾ ਕੇ ਆ ਗਏ ਸੀ ਇੱਧਰ। ਜੇ ਕੁਝ ਦੇਣਾ ਚਾਹੁੰਦੇ ਹੋ ਇਹ ਰਹਿਮ ਦੇ ਦਿਓ, ਸਾਡਾ ਗੁਨਾਹ ਬਖਸ਼ ਲਓ, ਆਖੋ ਸਤਨਾਮ ਬਖਸ਼ ਲਓ। ਇੱਕ ਰਾਕਸ਼ਸ਼ ਦੀ ਬੁੱਧੀ ਸਿੱਧੀ ਹੋ ਗਈ ਹੈ। ਉਹ ਬਿਰਤੀ ਕਰਕੇ ਬੰਦਾ ਸ਼ੈਤਾਨ ਆ, ਤੇ ਬਿਰਤੀ ਕਰਕੇ ਸਾਧ ਹੈ, ਬਿਰਤੀ ਕਰਕੇ ਚੋਰ ਹੈ। ਹੁਣ ਚੋਰਾਂ ਦੇ ਕਿਹੜਾ ਸਿੰਘ ਲੱਗੇ ਹੁੰਦੇ ਆ, ਠੱਗਾਂ ਦੇ ਕਿਹੜਾ ਪੂਛ ਲੱਗੀ ਹੈ? ਬਿਰਤੀ ਕਰਕੇ ਹੀ ਹੈ। ਬਿਰਤੀ ਕਰਕੇ ਬੰਦਾ ਸਾਊ ਹੈ, ਬਿਰਤੀ ਕਰਕੇ ਚਲਾਕ ਹੈ, ਬਿਰਤੀ ਕਰਕੇ ਭਗਤ ਹੈ, ਬਿਰਤੀ ਕਰਕੇ ਰਾਕਸ਼ਸ਼ ਹੈ। ਇੱਕਦਮ ਬਿਰਤੀ ਤਬਦੀਲ ਹੋਈ। ਅੱਜ ਉਹ ਆਪਣੇ ਗੁਨਾਹ ਦੀ ਮਾਫ਼ੀ ਮੰਗਦਾ, ਕਹਿੰਦਾ ਹਜ਼ੂਰ ਮੈਂ ਆਪ ਜੀ ਦਾ ਨਿਰਾਦਰ ਕਰ ਬੈਠਾ, ਮੇਰੇ ਤੇ ਤਰਸ ਕਰੋ। ਚਲੋ ਨਗਰ ਮੇ ਕਰੋ ਬਸੇਰਾ, ਸਭ ਰਾਕਸ਼ ਦਲ ਲੱਖ ਕਰ ਚੇਰਾ। ਸਾਹਿਬ ਜੀ ਆ ਰਾਕਸ਼ਾਂ ਦੇ ਦਲ ਨੂੰ ਆਪਣਾ ਸਮਝੋ, ਇਹ ਸੇਵਕ ਨੇ ਤੁਹਾਡੇ, ਜਿੰਨੇ ਰਾਕਸ਼ਸ਼ ਬੈਠੇ ਆ ਇਹਨਾਂ ਨੂੰ ਆਪਣੇ ਸੇਵਕ ਜਾਣੋ ਤੇ ਨਗਰ ਵਿੱਚ ਫੇਰੀ ਪਾਓ। ਸਾਡੀ ਨਾ ਬਹੁਤ ਛੋਟੀ ਸੋਚ ਹੈ ਸੱਚੀ, ਅਸੀਂ ਪਤਾ ਕਿੱਥੇ ਖੜੇ ਵੀ ਗੁਰਦੁਆਰੇ ਸਿਰਫ ਅਸੀਂ ਸਿੱਖ ਜਾ ਸਕਦੇ ਹਾਂ, ਹੋਰ ਕੋਈ ਨਹੀਂ। ਭਾਈ ਗੁਰੂ ਨਾਨਕ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਸ੍ਰਿਸ਼ਟੀ ਦੇ ਮਾਲਕ ਨੇ, ਜਾਂ ਤੇ ਸ੍ਰਿਸ਼ਟੀ ਦੇ ਮਾਲਕ ਕਹਿਣਾ ਛੱਡ ਦਿਓ। ਇਹ ਕਿਹਾ ਕਰੋ ਵੀ ਇਹ ਬੰਦਿਆਂ ਦੇ ਗੁਰੂ ਨੇ, ਮਨੁੱਖਾਂ ਦੇ ਗੁਰੂ ਨੇ। ਜਦੋਂ ਸ੍ਰਿਸ਼ਟੀ ਸ਼ਬਦ ਆ ਜਾਏ ਉਹ ਚ ਭੂਤ ਪ੍ਰੇਤ ਜਿੰਨ ਬੈਤਾਲ ਪਸ਼ੂ ਪਕਸ਼ੀ ਹਰ ਤਰ੍ਹਾਂ ਦੇ ਜੀਵ ਜੋ ਇਨਵਿਜ਼ੀਬਲ ਨੇ, ਨਜ਼ਰ ਨਹੀਂ ਆਉਂਦੇ, ਇੱਕ ਵਿਜ਼ੀਬਲ ਜੋ ਦਿਸ ਰਹੇ ਆ, ਉਹ ਸਭ ਦੇ ਮਾਲਕ ਨੇ। ਜੇ ਭੂਤਾਂ ਪ੍ਰੇਤਾਂ ਨੇੜੇ ਨਾ ਆਉਂਦੇ ਆਉਣਾ ਹੁੰਦਾ ਤੇ ਗੁਰੂ ਨਾਨਕ ਪਾਤਸ਼ਾਹ ਕੋਲ ਕਿਉਂ ਆ ਗਿਆ? ਅੱਜ ਕੌਡਾ ਰਾਕਸ਼ਸ਼ ਕਿਉਂ ਆਇਆ? ਗੁਰੂ ਕਲਗੀਧਰ ਪਾਤਸ਼ਾਹ ਜਿਸ ਵੇਲੇ ਬਠਿੰਡੇ ਦੀ ਧਰਤੀ ਤੇ ਜਾ ਰਹੇ ਨੇ, ਪਿੰਡ ਭਗਤਾਂ ਭਾਈ ਕਾ ਭੂਤਾਂ ਵਾਲਾ ਖੂਹ ਅੱਜ ਵੀ ਬਣਿਆ, ਉਹ ਕਿਉਂ ਆਏ ਮਹਾਰਾਜ ਕੋਲ? ਚੱਲ ਗੁਰੂ ਕੋਲ ਦੇ ਭੂਤ ਨਹੀਂ ਆਉਂਦੇ। ਤੇ ਗੁਰੂ ਅੰਗਦ ਦੇ ਪਾਤਸ਼ਾਹ ਨੇ ਗੋਇੰਦਵਾਲ ਸਾਹਿਬ ਵਸਾਉਣ ਦਾ ਹੁਕਮ ਗੁਰੂ ਅਮਰਦਾਸ ਪਾਤਸ਼ਾਹ ਨੂੰ ਕੀਤਾ, ਤੇ ਉਹ ਚੱਲ ਕੇ ਉਹੀ ਭੂਤਾਂ ਪ੍ਰੇਤਾਂ ਨੇ ਫਿਰ ਡੇਰਾ ਸਰਹੰਦ ਦੀ ਧਰਤੀ ਤੇ ਕਰ ਲਿਆ, ਜਿੱਥੇ ਏਡਾ ਪਾਪ ਹੋਇਆ। ਦਿੱਲੀ ਦੀ ਧਰਤੀ ਤੇ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਜਿੰਨ ਦਾ ਉਧਾਰ ਕੀਤਾ, ਪ੍ਰੇਤ ਦਾ, ਜਿਸ ਕਿਲੇ ਵਿੱਚ ਗੁਰੂ ਕੇ ਸਿੱਖਾਂ ਨੂੰ ਵੀ ਬੰਦ ਕੀਤਾ ਹੋਇਆ ਸੀ। ਇਹ ਤੇ ਸਾਰਿਆਂ ਨੂੰ ਬਖਸ਼ਣ ਵਾਲੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਪਾਰੇ ਉਤਾਰੇ। ਇੱਕ ਪਾਸੇ ਤੇ ਕਹਿੰਦੇ ਆ ਤੂੰ ਪਸ਼ੂਆਂ ਨੂੰ ਤਾਰਦੈ, ਪੱਥਰਾਂ ਨੂੰ ਤਾਰਦੈ, ਮੁਗਧਾਂ ਨੂੰ ਤਾਰਦੈ, ਮੁਗਧ ਕਿਹੜੇ ਆ? ਭੂਤ ਪ੍ਰੇਤ। ਦੂਜੇ ਪਾਸੇ ਸਿੱਖ ਕਹਿੰਦਾ ਲੈ ਗੁਰਦੁਆਰੇ ਭੂਤ ਕਿੱਥੋਂ ਵੜਜੂ? ਮੈਂ ਕਹਿੰਦਾ ਜਿੰਨੇ ਭੂਤ ਪ੍ਰੇਤ ਧਾਰਮਿਕ ਥਾਵਾਂ ਤੇ ਨੇ ਉਹਨੇ ਕਿਤੇ ਨਹੀਂ,
ਇੱਕ ਤੇ ਸਾਡੇ ਵਰਗੇ ਜਿਹੜੇ ਸ਼ਰੇਆਮ ਹੀ ਕਿਸੇ ਦੇ ਦਰਸ ਨਹੀਂ ਕਰਦੇ। ਇੱਕ ਉਹ ਸੂਖਸ਼ਮ ਰੂਹਾਂ ਰੂਹਾਂ ਦਾ ਫਰਕ ਹੈ, ਭੂਤਾਂ ਪ੍ਰੇਤਾਂ ਜਿੰਨਾ ਬੇਤਾਲਾਂ ਦੇ ਵਿੱਚ ਵੀ ਚੰਗੀ ਬਿਰਤੀ ਵਾਲੇ ਵੀ ਆ ਤੇ ਮਾੜੀ ਵਾਲੇ ਵੀ ਆ। ਦੁਨਿਆਵੀ ਤੌਰ ਤੇ ਸ਼ਰਾਬੀ ਲੋਕ ਨਹੀਂ ਵੜ ਜਾਂਦੇ ਆ ਕਿ ਗੁਰਦੁਆਰਿਆਂ 'ਚ, ਧਾਰਮਿਕ ਥਾਵਾਂ ਤੇ ਨਹੀਂ ਆਉਂਦੇ, ਬੁਰੇ ਲੋਕ ਵੀ ਆਉਂਦੇ, ਚੋਰ ਵੀ ਆਉਂਦੇ ਆ ਕਿ ਗੁਰੂ ਸਾਹਿਬ ਕਹਿੰਦੇ ਇੱਥੇ ਇਕੱਲਾ ਉਹ ਬੈਠੇ ਜਿਹਨੇ ਅੰਮ੍ਰਿਤ ਛਕਿਆ ਬਾਕੀ ਬਾਹਰ ਨਹੀਂ। ਉਹ ਸਾਂਝਾ ਸਾਹਿਬ ਹੈ, ਸਭ ਦਾ ਸਾਂਝਾ ਹੈ। ਜਦ ਕਿਸੇ ਨੂੰ ਕਿਸੇ ਦਾ ਸਹਾਰਾ ਨਹੀਂ ਮਿਲਦਾ, ਉਹ ਕੋਈ ਵੀ ਜੂਨ ਹੋਵੇ, ਫਿਰ ਉਹ ਰੱਬ ਦੇ ਦਰ ਤੇ ਆ ਕੇ ਪੁਕਾਰ ਕਰਦੀ ਆਖੋ ਸਤਨਾਮ। ਪਰਮੇਸ਼ਰ ਸਭ ਦਾ ਸਾਂਝਾ ਹੈ। ਜੇ ਸਾਂਝਾ ਸੀ ਨਾ, ਉਹਨੇ ਹਾਥੀ ਦੀ ਰੱਖਿਆ ਕੀਤੀ, ਉਹਨੇ ਕਿੰਨਿਆਂ ਦੀ ਰੱਖਿਆ ਕੀਤੀ, ਕਿੰਨੇ ਜੀਵ ਜੰਤੂਆਂ ਨੂੰ ਬਚਾਇਆ। ਇਤਿਹਾਸ ਭਰਿਆ ਪਿਆ ਸਾਰੇ ਧਰਮਾਂ ਦਾ, ਉਹ ਸਭ ਦੀ ਸੁਣਦਾ। ਉਹ ਕੀੜੀ ਦੀ ਵੀ ਸੁਣਦਾ ਤੇ ਹਾਥੀ ਦੀ ਵੀ ਸੁਣਦਾ, ਇਕੱਲੇ ਬੰਦਿਆਂ ਦੀ ਨਹੀਂ ਸੁਣਦਾ, ਕਿਉਂਕਿ ਉਹ ਮਾਲਕ ਹੈ ਸ੍ਰਿਸ਼ਟ ਦਾ, ਸਾਰੀ ਸ੍ਰਿਸ਼ਟੀ ਦਾ ਦਾਤਾ ਹੈ। ਅੱਜ ਆਖਣ ਲੱਗੇ ਪਾਤਸ਼ਾਹ ਸਾਡੇ ਨਗਰ ਵਿੱਚ ਆਓ, ਇਹ ਨਗਰ ਤੁਹਾਡਾ ਏ। ਕੀ ਰਾਕਸ਼ ਸਿੱਖ ਨਹੀਂ ਬਣ ਸਕਦੇ? ਕੀ ਦੇਵਤੇ ਦੇਵਤੇ ਹੀ ਰਹਿਣਗੇ? ਕੋਈ ਪਤਾ ਨਹੀਂ ਦੇਵਤਾ ਕਦੋਂ ਰਾਕਸ਼ ਬਣ ਜੇ ਤੇ ਰਾਕਸ਼ ਕਦੋਂ ਦੇਵਤਾ ਬਣ ਜੇ। ਇਹਨੂੰ ਕਹਿੰਦੇ ਆ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਗਧਾਰੀ। ਗੁਰੂ ਬੰਦਿਆਂ ਦਾ ਨਹੀਂ ਹੈ, ਸ੍ਰਿਸ਼ਟੀ ਦਾ ਏ, ਮਨੁੱਖਤਾ ਦਾ ਏ, ਮਾਨਵਤਾ ਦਾ ਏ, ਕੁੱਲ ਜਹਾਨ ਤੇ ਕਾਇਨਾਤ ਦਾ ਏ। ਜਿੱਦਣ ਅਸੀਂ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੁੱਲ ਕਾਇਨਾਤ ਦਾ ਗੁਰੂ ਮੰਨ ਲਿਆ, ਸਾਡਾ ਉਧਾਰ ਹੀ ਉਸ ਦਿਨ ਹੋਣਾ। ਅਜੇ ਤੇ ਅਸੀਂ ਜਾਤਾਂ 'ਚ ਵੰਡੇ ਹੋਏ ਹਾਂ, ਧਰਮ ਦੀਆਂ ਪਿਰਤਾਂ 'ਚ ਵੰਡੇ ਹੋਏ ਹਾਂ। ਆਹ ਫਲਾਣਾ ਕਿਵੇਂ ਗੁਰਦੁਆਰੇ ਆ ਗਿਆ, ਇੱਥੇ ਤੇ ਫਲਾਣਿਆਂ ਦੇ ਭਾਂਡੇ ਵੱਖ ਨੇ, ਥਾਂ-ਥਾਂ ਲਿਖੇ ਹੋਇਆ। ਜਾਓ ਸੰਤਾਂ ਦੀ ਮਰਿਆਦਾ ਅਨੁਸਾਰ ਸ਼ੂਦਰਾਂ ਦੇ ਭਾਂਡੇ, ਜੱਟਾਂ ਦੇ ਭਾਂਡੇ, ਦਸ ਸਿੱਖਾਂ ਵਿੱਚ ਵੀ ਇਹੋ ਜਿਹੇ ਗੁਰਦੁਆਰੇ ਬਣੇ ਹੋ, ਇਹੋ ਜਿਹੇ ਡੇਰੇ ਬਣੇ ਹੋਏ ਆ, ਕਿਹੜੀ ਸੋਚ ਹੈ? ਜਿਸ ਗੁਰੂ ਨਾਨਕ ਸਾਹਿਬ ਨੇ ਕਿਸੇ ਰਾਕਸ਼ ਦੀ ਜਾਤ ਨਹੀਂ ਵੇਖੀ, ਜਿਸ ਗੁਰੂ ਨਾਨਕ ਬਾਬਾ ਜੀ ਨੇ ਕਿਸੇ ਨੂੰ ਛੋਟਾ ਵੱਡਾ ਨਹੀਂ ਜਾਣਿਆ, ਉਹ ਹਰ ਦੇਸ਼ ਵਿੱਚ ਗਏ, ਬੜੇ ਲੋਕ ਨੇ, ਬੜੇ ਇਲਾਕਿਆਂ ਦੇ ਜੋ ਨਹਾਉਂਦੇ ਵੀ ਨਹੀਂ ਸੀ, ਕਿ ਗੁਰੂ ਸਾਹਿਬ ਨਹੀਂ ਗਏ ਉੱਥੇ? ਆ ਬੰਗਾਲ ਦਾ ਇਲਾਕਾ, ਕਿਹੜੇ ਕਿਹੜੇ ਇਲਾਕੇ 'ਚ ਮਹਾਰਾਜ ਵਿਚਰ ਰਹੇ ਆ, ਆਸਾਮ ਦਾ ਇਲਾਕਾ, ਹਰ ਤਰ੍ਹਾਂ ਦੇ ਲੋਕ ਨੇ। ਸਾਡੇ ਵਰਗੇ ਥੋੜਾ ਵੀ ਸਾਬਣ ਚੱਕੀ ਫਿਰਦੇ ਆ ਉਹ ਹਰ ਵੇਲੇ? ਨਹੀਂ, ਹਰ ਤਰ੍ਹਾਂ ਦੇ ਲੋਕ ਸਨ, ਪਹਾੜੀ ਲੋਕ ਸਨ, ਤਿੱਬਤ ਵਰਗੇ ਲੋਕ, ਤਿੱਬਤੀ, ਜਿਹੜੇ ਇੱਕ ਇੱਕ ਹਫ਼ਤਾ ਉਦੋਂ ਨਹਾਉਂਦੇ ਨਹੀਂ ਸੀ ਬਰਫ਼ਾਂ ਕਰਕੇ। ਕੀ ਉੱਥੇ ਮਹਾਰਾਜ ਨਹੀਂ ਗਏ? ਗੁਰੂ ਕਿਸੇ ਦੀ ਜਾਤ, ਕਿਸੇ ਦਾ ਸਰੀਰ ਨਹੀਂ ਵੇਖਦਾ, ਸਤਿਗੁਰ ਅੰਦਰ ਵੇਖਦੇ ਨੇ। ਅੱਜ ਰਾਕਸ਼ਾਂ ਕੋਲ ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਆ, ਬੈਠਣ ਕਿਉਂ ਨਾ ਬਈ, ਮਾਲਕ ਨੇ ਸ੍ਰਿਸ਼ਟੀ ਦੇ। ਅਗਲੇ ਤਰਲੇ ਕਰਦੇ ਆ, ਮਿੰਤਾਂ ਕਰਦੇ ਆ, ਤੇ ਜੇ ਉਹ ਗੁਰੂ ਬਾਬਾ ਜੀ ਕੋਲ ਬੈਠੇ ਤੇ ਅੱਜ ਰਾਕਸ਼ ਰਾਕਸ਼ ਨਹੀਂ ਰਹੇ। ਆਖੋ ਸਤਨਾਮ, ਬੰਦੇ ਬਣ ਗਏ, ਬੰਦਿਆਂ ਤੋਂ ਵੀ ਚੰਗੇ ਬਣ ਗਏ। ਤਰਲੇ ਕਰਦੇ ਆ, ਮਹਾਰਾਜ ਇਸ ਪਹਾੜੀ ਤੋਂ ਉੱਠੋ, ਆਓ ਸਾਡੇ ਨਗਰ ਵਿੱਚ। ਨਗਰ ਕਿਹੋ ਜਿਹਾ ਉਹਨਾਂ ਦਾ? ਜੰਗਲੀ ਹੈ, ਜੰਗਲ 'ਚ ਉਹਨਾਂ ਛੰਨਾ ਬਣਾਈਆਂ ਭੂਤਾਂ ਪ੍ਰੇਤਾਂ ਨੇ, ਉੱਥੇ ਵੱਸਦੇ ਆ। ਬੀਆਬਾਨ ਹੈ, ਬੜੀ ਦੂਰ ਤੱਕ ਕਿਸੇ ਮਨੁੱਖ ਦੀ ਵਸੋਂ ਨਹੀਂ ਹੈ। ਜਾਨਵਰ ਵੀ ਇਸ ਟਾਪੂ ਤੇ ਉਹਨਾਂ ਮਾਰ ਮਾਰ ਖਾ ਲਏ, ਖਤਮ ਕਰ ਦਿੰਦੇ ਆ। ਛੇਤੀ ਕੋ ਜਹਾਜ਼ ਸ਼ਿਪ ਇਸ ਪਾਸੇ ਨਹੀਂ ਆਉਂਦਾ। ਸਤਿਗੁਰੂ ਕਹਿੰਦੇ ਮਰਦਾਨੇ ਆ, ਫਿਰ ਕਿਵੇਂ ਆ ਭਾਈ? ਉਹ ਨਹੀਂ ਹਾਮੀ ਭਰਦਾ ਜਾਣਦੀ। ਉਹਦੇ ਪਹਿਲਾਂ ਕਹਿੰਦਾ ਸੀ ਬਾਬਾ ਮਰਨੀ ਮਰ ਜੂ, ਇਸ ਪਿੰਡ 'ਚ ਪੈਰ ਨਹੀਂ ਪਾਉਂਦਾ। ਗੁਰੂ ਬਾਬਾ ਜੀ ਕਹਿੰਦੇ ਮਰਦਾਨੇ ਆ, ਦੱਸ ਫਿਰ ਭਾਈ, ਰਾਜਾ ਚੱਲ ਕੇ ਆਇਆ, ਆਓ ਭਗਤ ਕਰਦਾ ਏ। ਓਏ ਦੀਨ ਪੁਰ ਕੋਲੇ ਆਏ, ਸੁੰਦਰ ਮੰਦਰ ਵਿੱਚ ਬਸਾਏ। ਆਖਰਕਾਰ ਗੁਰੂ ਬਾਬਾ ਜੀ ਨੇ ਭਾਈ ਬਾਲਾ ਮਰਦਾਨਾ ਜੀ ਨੂੰ ਵਚਨ ਆਖਿਆ, ਸਾਨੂੰ ਜਾਣਾ ਚਾਹੀਦਾ। ਪਿਆਰ ਕਰਦਾ, ਪਿਆਰ ਦਾ ਕੋਈ ਜਾਤ ਧਰਮ ਤੇ ਮਜ਼ਬ ਨਹੀਂ ਹੁੰਦਾ। ਪ੍ਰੇਮ ਕਰਨ ਵਾਲੇ ਦੇ ਅੰਦਰ ਕੋਈ ਕਪਟ, ਕੋਈ ਛੋਟਾ ਵੱਡਾ ਤੇ ਜਾਤ ਨਹੀਂ ਹੁੰਦੀ। ਉਹ ਜਿਹਨੇ ਵੀ ਪ੍ਰੇਮ ਕੀਤਾ ਰੱਬ ਮਿਲੇ ਹੀ ਉਹਨਾਂ ਨੂੰ ਹੈ। ਜਾਤਾਂ ਦੇ ਕੋੜ ਵਾਲਿਆਂ ਨੂੰ ਕਦੇ ਰੱਬ ਮਿਲਿਆ? ਪਹਿਲਾਂ ਵੀ ਖਾਲੀ ਸੀ, ਅੱਜ ਵੀ ਖਾਲੀ। ਸਤਿਗੁਰ ਜੀ ਉਸ ਪਹਾੜੀ ਤੋਂ ਉੱਠ ਪਏ, ਰਾਕਸ਼ਾਂ ਦਾ ਰਾਜਾ ਹੱਥ ਜੋੜ ਕੇ, ਉਹੀ ਰਾਕਸ਼ ਫੌਜਾਂ ਜਿਹੜੀਆਂ ਕਹਿੰਦੇ ਸੀ ਤਿੰਨ ਮਨੁੱਖ ਆ ਕੇ ਭੋਜਨ ਬਣਾਵਾਂਗੇ, ਇਹਨਾਂ ਦੀਆਂ ਆਂਤਰੀਆਂ ਨਿਚੋੜ ਕੇ ਖਾਵਾਂਗੇ, ਕਿਉਂਕਿ ਰਾਕਸ਼ਾਂ ਦਾ ਖਾਣਾ ਹੈ। ਬੜੇ ਪ੍ਰੇਮ ਨਾਲ ਸਤਿਗੁਰਾਂ ਨੂੰ ਲੈ ਕੇ ਆਪਣੇ ਮਹਿਲਾਂ ਵਿੱਚ ਆਏ। ਮਰਦ ਕਹਿੰਦੇ ਤੁਹਾਡੇ ਤੇ ਮਹਿਲ ਬੜੇ ਸੋਹਣੇ ਆ, ਕਾਹਦੇ ਬਣਾਏ ਹੋਏ ਆ? ਕੱਖਾਂ ਕਾਨਿਆਂ ਦੀਆਂ ਕੁਟੀਆਂ। ਰਾਜਾ ਤੇ ਰਾਜਾ ਹੀ ਹੈ ਜੀ, ਹਰ ਸ੍ਰਿਸ਼ਟੀ ਵਿੱਚ ਰਾਜਾ ਏ। ਮਧੂ ਮੱਖੀਆਂ ਦਾ ਇੱਕ ਛੱਤਾ ਲੈ ਲਓ, ਉਹਦੇ ਵਿੱਚ ਵੀ ਕਰਾਣੀ ਹੈ। ਤੁਸੀਂ ਕੀ ਸੋਚਦੇ ਵੀ ਇਕੱਲੇ ਸਾਡੇ ਮਨੁੱਖਾਂ 'ਚ ਹੀ ਰਾਜੇ ਆ? ਕੀੜੀਆਂ 'ਚ ਚਲੇ ਜਾਓ, ਛੋਟੀਆਂ ਛੋਟੀਆਂ, ਜਿਹੜੀ ਰਾਣੀ ਕੀੜੀ ਹੈ ਨਾ, ਉਹਨੂੰ ਸਪੋਰਟ ਕਰਨ ਵਾਸਤੇ ਕਿੱਡੀ ਵੱਡੀ ਹੈਲਪਲਾਈਨ ਬਣਾਈ ਹੋਈ, ਲੰਬੀ ਕਤਾਰ ਤੁਰੀ ਜਾਂਦੀ ਹੈ, ਮੁੱਕਦੀ ਕਿੱਥੇ ਹੈ? ਜਦ ਤੱਕ ਉਹਨਾਂ ਦੀ ਰਾਣੀ ਨਹੀਂ ਸੇਫ ਪਹੁੰਚਦੀ, ਉਦੋਂ ਤੱਕ ਉਹ ਲਾਈਨ ਚੱਲਦੀ ਰਹਿੰਦੀ ਹੈ।
कदे पढ़ो तो सही ना जी चलता है। पशुआं विच राजे आ, शेर जंगल का राजा, उत्थे कौन वोटां पा के आया सी, कि डेमोक्रेसी होती जंगल च, राजा हैगा ना। हाथियां दे विच ऐरावत हाथी वर्गे राजे आ। ए राज भाग होमे कले मनुखां विच नहीं, देवतियां विच भी सी, राक्षसां विच भी सी, पशु पंछियां विच भी है। आ तुसी गलियां च कुत्ते वेखदे हो किन्ने भौंकदे आ, इन्हां च भी कोई ना कोई इन्हां दा लीडर हुंदा है, सरदार हुंदा है, जिन्हें अपना एरिया बनाया हुंदा ते उह किसे नूं छेती आउण नहीं दिंदा, आप चुप रहिंदा उह, बाकी भौंकदे फिरदे। सारियां च पशुआं च चले जाओ, जीवां च चले जाओ, मछलियां च चले जाओ, कीदा कीदा जिक्र करां, सब्बां विच चले जाओ, सब दे विच राजपाल है। गुरु नानक साहिब महाराज नूं महलां च लै आए, कहिंदे धरती ते उहनां पत्ते विछाते, आप ते इत्थे ही बहिंदे आ राक्षस ने। सतगुर कहिंदे वेख मरदानिया किन्ना सोहना महल, किन्ने प्यारे ने। जदों मर्द बैठे ना, राक्षसां दा राजा सतगुरां दे सामने बह गया, माफिया मंगदा ते कहिंदा महाराज कोई वड्डा करम है, अज आप दी साडे वेड़े आए हो, सेवा करन लगी मन पाई, बार बार बंद है सिर नाई, बार बार मत्थे टेकदे आ सतगुरां दी सेवा करदे आ। कोई कुछ, कोई जल लैके आउंदा, कोई कुछ लैके आउंदा, कोई पहाड़ चुक लिया, कोई पत्थर लाया, किन्ने दरख्त पट्टे कोलों, कोई साफ सफाई करदी है। भावना ना शरदा, ये नहीं है भी शरदा एक धार्मिक बंदे अंदर ही होंदी है, शरदा किसी विच भी आ सकती है। वड्डे वड्डे पापी पुन करदे ते कमाउंदे वेखे आ। तुरकी बाणी विच भगतां दी बाणी चो भगत सदना कौन ने जी, कदे पढ़े उन्हां बारे, उन्हां ने सारी जिंदगी ना बकरे वड्डे आ, कसाई दी दुकान सी, हुण कसाई रब नूं मन्नूगा जी। तुहाडे लई बकरा, तुहाडे लई मुर्गा हो सकदा है, ओह कहिंदा मेरे लई मांस दी बोटी है, मेरे बच्चियां दा खाणा है, मैं ढिड भरदा इहदे नाल पैसे कमांदा। एक दिन उह सदने कसाई नूं वी तरस आ गया अंदरों, जिन्हें कदे किसे ते तरस नहीं कीता, ते ऐसा भगत बनिया, ओह गुरु नानक दा रूप हो गया। आखो सतनाम, हरनाक्ष वर्गियां दा जीवन बदल गया, कौटे राक्षस वर्गियां दा बदल गया। गल ते इक प्रेम दी है, प्रेम जिंदगी बदल दिंदा है। गुरु नानक साहब दे सन्मुख उह राजा जिहदा राज राक्षसां दे उत्ते है, देवत्यां तो वध निम्रता विच हाथ जोड़ी खड़े आ, कहिंदे मर्ज हुक्म करो, आप जी नूं की शिकाइए। दोहरा श्री गुर चरण खगेश सम, जाए शरण तिन कोए, जग बंधन है राज से, जेड़ा इन्हां दी शरण विच आ गया ना, फिर सप्पां दा जहर काम नहीं करता। सप्पां दे जहरां ते अगे गारड़ू मंत्र पढ़े जांदे सी, विष खत्म हो जांदा सी। जो गुरु दी शरण विच आया ना, उत्थे गुरु ने राक्षस पशुआं नूं प्रेतां नूं मनुख बनाता, देवते बनाता। इहदी सुभा है, वड्डे वड्डे लोक तुसीं वेखे होणे जिहड़े 24-24 घंटे शराब नाल रजे रहिंदे सी, ते अज उह किथे ने, अज उह गुरु घर सवेर तों लै के शाम तक भांडे मांजदे आ, सेवा करदे। लोकी कहिंदे कमाल आ यार, इह बंदा सारा दिन शराब डफदा सी, इह तां गुरुद्वारे नूं गालां कढदा सी, सेवा कि'वें करन लग गया। किरपा हो गई ना, नज़र सवलड़ी रब दी हो गई ना। ते किहो जिहा वी हुंदा ए, गुरु घर नाल जुड़िया सी, धार्मिक सी, उह बाल कटाई फिरदा। लोकी कहिंदे यार तूं ते सिख सी, तूं तैनूं ते कीर्तन बड़ा सोहणा आउंदा सी, तूं ते गुरु घर बहु जांदा सी। कहिंदा बस यार मेरी ते बाबे नाल लड़ाई हो गई, मैं ते चलण दे फिरदा। इहो जिहे वी हुंदे आ, इह ते किरपा दी गल है, मर्ज दी ऐसी किरपा। जदों होई ना, मंत्री सामणे आया, कहिंदा हजूर साडा जिहड़ा भोजन है, मैनूं पता तुसीं उह परवाह नहीं करना। उहनां दा भोजन की है? मांस मच्छी, राक्षस कच्चा भोजन खाते आ। कोई जानवर आ जाए, शिकार आ जाए, पाड़ के अंदर खा जाते। जिवें अजकल सपोज करो चाइना के लोग, जापान के लोग राक्षस ही ने, नास्तक ने, नहीं मानते रब न। पर तरक्या बड़िया उन्होंने कीतिया, धार्मिक बंदिया ने तो कंप्यूटर भी टीवी क्ढन लाता। आखो सतनाम, गोरिया ने कंप्यूटर बनाया, टैक्नोलॉजी चंगे कामों लई, भी चलो बंदे का काम सौखा कर दो। साढ़े वाले धक्के चढ़ गया, सवेरे सवेरे टीवी दे लैके बैठी, ओही हुण कढ़ी जांदा है,
ਵੀ ਅੱਜ ਫਲਾਣੀ ਰਾਸ਼ੀ ਅੱਜ ਫਲਾਣਾ ਹੋ ਗਿਆ ਤੇ ਕਿਹੜੇ ਕੰਮੀ ਲਾ ਲਿਆ। ਟੈਕਨੋਲੋਜੀ ਕਿਹੜੇ ਪਾਸੇ ਲਾਤੀ ਅਸੀਂ ਨੇ? ਅੰਧ ਵਿਸ਼ਵਾਸ ਵਿੱਚ, ਪਖੰਡ ਵਿੱਚ। ਪਰ ਕਿਰਪਾ ਜਦੋਂ ਹੋਣੀ ਆ ਨਾ, ਉਹਨੇ ਜਾਤ ਮਜ਼ਹਬ ਧਰਮ ਵੇਸ਼ ਭੂਸ਼ਾ ਕਦੇ ਦੇਸ਼ ਨਹੀਂ ਵੇਖਣਾ। ਸ਼੍ਰੀ ਬਲ ਸੁੰਦਰ ਵਾਚ ਜੋ ਪਈ ਸੁਣੋ ਗੁਰੂ ਅੰਗਦ ਗਤ ਦਾਨੀ ਹੱਥ ਜੋੜ ਕੇ ਰਾਜਾ ਖੜੇ ਆ, ਕਹਿੰਦਾ ਮਹਾਰਾਜ ਜਿਹੜਾ ਭੋਜਨ ਅਸੀਂ ਛਕਦੇ ਹਾਂ ਤੁਸੀਂ ਹੱਥ ਨਹੀਂ ਲਾਉਣਾ, ਕਿਉਂਕਿ ਮਾਸ ਮੱਛੀ ਸੁਰਾ ਭਾਂਗ ਇਹਤੋਂ ਮਰਦ ਦੂਰ ਨੇ, ਨੇੜੇ ਨਹੀਂ ਆਉਂਦੇ। ਬਾਣੀ ਲਿਖਦੀ ਹੈ ਨਾ, ਭਾਂਗ ਮੱਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਹੇ, ਤੀਰਥ ਵਰਤ ਨੇਮ ਤੇ ਕੀਏ ਸਭੇ ਰਸਾਤਲ ਜਾਹੇ। ਰਸਾਤਲ ਦਾ ਅਰਥ ਹੁੰਦਾ ਕੁੰਭੀ ਨਰਕ। ਕਹਿੰਦੇ ਭਾਂਗ ਮਾਸ ਖਾਣ ਵਾਲਾ, ਮੱਛੀ ਖਾਣ ਵਾਲਾ, ਸ਼ਰਾਬ ਪੀਣ ਵਾਲਾ, ਜਿੰਨੇ ਇਹ ਲੋਕ ਨੇ ਕਹਿੰਦੇ ਇਹਨਾਂ ਦੇ ਕੀਤੇ ਕਰਮ ਧਰਮ ਜਪ ਤਪ ਵਿਦ ਸਭ ਕੁਛ ਜੋ ਕੁਝ ਹੈ, ਕਹਿੰਦੇ ਨਰਕਾ ਚ ਜਾਣਾ ਹੈ। ਮਾੜੇ ਕੰਮ ਕਰਨ ਵਾਲਾ, ਮਾਸ ਮਛਲੀ ਸ਼ਰਾਬ ਆਂਡੇ ਖਾਣ ਪੀਣ ਵਾਲਾ ਬੰਦਾ, ਮੈਂ ਕਹਿੰਦਾ ਗੁਰਦੁਆਰੇ ਖੰਡ ਪਾਠ ਆਰੰਭ ਕਰੀ ਬੈਠਾ ਰਵੇ ਸਾਰਾ ਦਿਨ, ਜ਼ਿੰਦਗੀ ਕੱਢ ਦੇਵੇ ਸਹਿਜ ਪਾਠ ਤੇ, ਜਾਣਾ ਨਰਕਾਂ ਨੂੰ ਹੀ ਹੈ। ਬਾਣੀ ਕਹਿ ਰਹੀ ਹੈ ਜੀ, ਮੈਂ ਥੋੜਾ ਕਹਿੰਦਾ ਭਾਂਗ ਮਸਲੀ ਮਛਲੀ ਸ਼ਰਾਬਾ ਸ਼ਰਾਬਾ ਸ਼ਰਾਬ ਪੀਣਾ, ਜੋ ਜੋ ਪ੍ਰਾਣੀ ਖਾਹੇ ਜੋ ਜੋ ਮਨੁੱਖ ਖਾਂਦਾ ਏ, ਤੀਰਥ ਵਰਤ ਨੇਮ ਤੇ ਕੀਏ, ਕਹਿੰਦੇ ਨਿਯਮ ਵਰਤ ਤੀਰਥ ਜੋ ਕੁਝ ਕੀਤਾ ਸਭੈ ਰਸਤ ਲਜਾਹੇ, ਕੋਈ ਫਾਇਦਾ ਨਹੀਂ ਹੋਣਾ, ਸਭ ਕੁਝ ਕਰਿਆ ਕਰਾਇਆ ਕੁੰਭੀ ਨਰਕ ਜਾਏਗਾ, ਕਿਉਂਕਿ ਤੇਰਾ ਖਾਣ ਪਿਆਣ ਠੀਕ ਨਹੀਂ ਹੈ। ਪਾਤਸ਼ਾਹ ਸਾਡਾ ਤੇ ਮਾਸ ਖਾਣਾ ਹੀ ਮੁੱਖ ਕੀਤਾ ਏ, ਵੱਡੇ ਵੱਡੇ ਬਲਦ ਨੀਲ ਗਾਵਾਂ ਜੰਗਲੀ ਪਸ਼ੂ ਅਸੀਂ ਕੱਚੇ ਪਾੜ ਪਾੜ ਖਾਂਦੇ ਹਾਂ। ਦੇਵ ਲੋਤ ਨਿਜ ਬ੍ਰਿਤ ਬੁਲਾਏ ਪੂਰਨ ਰਾਖਸ਼ ਸਪਤ ਪਠਾਏ। ਕਹਿੰਦੇ ਮਰ ਜੇ ਤੇ ਖਾਣਾ ਅਸੀਂ ਤੁਹਾਨੂੰ ਪੁੱਛ ਵੀ ਨਹੀਂ ਸਕਦੇ, ਕਿਉਂਕਿ ਗੰਦੀ ਖੁਰਾਕ ਹੈ। ਕੀ ਹੈ? ਮਾਈਕਰੋਸਕੋਪ ਤੇ ਚੈੱਕ ਕਰੋ, ਕਿਸੇ ਵੀ ਮਾਸ ਦਾ ਪੀਸ ਤੇ ਬੋਟੀ ਇਨਫੈਕਸ਼ਨ ਹੈ, ਕੁਛ ਨਹੀਂ ਹੈ, ਇਨਫੈਕਸ਼ਨ ਹੈ। ਕਿਸੇ ਮਾਸ ਦੀ ਬੋਟੀ ਜਿਹੜਾ ਬੰਦਾ ਖਾਂਦਾ, ਦੋ ਦਿਨ ਬਾਹਰ ਰੱਖ ਦਿਓ, ਕਿੱਡੀ ਗੰਦੀ ਬਦਬੂ ਆਉਂਦੀ ਹੈ। ਕੀ ਹੈ ਇਹ? ਗੰਦਗੀ ਹੈ, ਇਹ ਤੋਂ ਵੱਧ ਕੁਛ ਨਹੀਂ। ਗੁਰੂ ਸਾਹਿਬ ਦੇ ਸਨਮੁਖ ਜਦੋਂ ਬੇਨਤੀ ਕੀਤੀ, ਉਹਨਾਂ ਸੋਚਿਆ ਆਖਿਰਕਾਰ ਦੇਵਲੂਤ ਨੇ ਨਾ ਆਪਣੇ ਸੱਤ ਰਾਕਸ਼ਸ਼ ਬੁਲਾ ਲਏ। ਕਹਿੰਦਾ ਇੱਦਾਂ ਕਰੋ, ਜੰਗਲ 'ਚ ਜਾਓ, ਸੱਤ ਰਾਕਸ਼ਸ਼ ਅਲੱਗ ਅਲੱਗ ਦਿਸ਼ਾਵਾਂ ਵਿੱਚ ਜਾਓ, ਮਿੱਠੇ ਮਿੱਠੇ ਫਲ ਤੋੜ ਕੇ ਲੈ ਕੇ ਆਓ। ਰਾਕਸ਼ਸ਼ ਦੇਖਣੇ ਇੱਕ ਦੂਜੇ ਵੱਲ ਵੀ ਆਪਾਂ ਤੇ ਸੂਰ ਖਾਧੇ, ਅੱਜ ਕਦੇ ਫਲਾਂ ਵੱਲ ਵੇਖਿਆ ਨਹੀਂ, ਅੱਜ ਫਲ ਤੋੜਾਂਗੇ। ਪਰ ਰਾਜੇ ਦਾ ਹੁਕਮ ਹੈ, ਉਹ ਮੰਨਣਾ ਪੈਣਾ ਸੀ। ਜਿੰਨ ਤੇ ਫਲ ਮਦਰੀ ਮੰਗਵਾਏ ਉਤਮ ਔਰ ਅੰਨੇ ਅਨਵਾਏ। ਕਹਿੰਦੇ ਜੋ ਅੰਨ ਅਨਾਜ ਉਹਨਾਂ ਨੂੰ ਮਿਲਿਆ ਨੇੜੇ ਤੇੜੇ ਤੋਂ, ਫਲ ਬੜੇ ਸੋਹਣੇ ਸੋਹਣੇ ਉੱਤਮ ਤੇ ਮਿੱਠੇ ਤੋੜੇ, ਭਰ ਭਰ ਕੇ ਝੋਲੀਆਂ ਲਿਆ ਕੇ ਢੇਰ ਲਾ ਤੇ, ਧੋ ਕੇ ਸਤਿਗੁਰਾਂ ਦੇ ਸਾਹਮਣੇ ਰੱਖ ਤੇ, ਪਰ ਮਰਦ ਨੇ ਮੁੱਖ ਵੀ ਨਾ ਕੀਤਾ। ਹੁਣ ਤੇ ਸ਼ਾਕਾਹਾਰੀ ਭੋਜਨ ਹੈ, ਮਾਸਾਹਾਰੀ ਹੈ ਹੀ ਨਹੀਂ। ਗੁਰੂ ਨਾਨਕ ਸਾਹਿਬ ਜੀ ਨੂੰ ਆਖਣ ਲੱਗੇ, ਮਹਾਰਾਜ ਅਸੀਂ ਜੋ ਮਿਲਿਆ ਸਰਦਾ ਬਣਦਾ, ਆਪ ਜੀ ਨੂੰ ਭੇਟਾ ਕੀਤਾ ਏ। ਵਰਨਾਂ ਨਿਦ ਕੀ ਧਰੀ ਅਗਾਰੀ ਹੱਥ ਜੋਰ ਕਰ ਗਿਰਾ ਉਚਾਰੀ। ਟੋਕਰੀਆਂ ਚ ਪਾ ਕੇ ਸਾਹਮਣੇ ਰੱਖ ਦਿੱਤਾ, ਕਹਿੰਦੇ ਪਾਤਸ਼ਾਹ ਜੀ ਇਹਨੂੰ ਪ੍ਰਵਾਨ ਕਰ ਲਓ। ਭਾਈ ਮਰਦਾਨਾ ਜੀ ਨੂੰ ਤੇ ਦੇਖ ਕੇ ਭੁੱਖ ਲੱਗ ਗਈ, ਉਤੇ ਲੱਗੀ ਬੜੇ ਦਿਨਾਂ ਦੀ ਹੋਈ ਆ, ਇੰਨੇ ਸੋਹਣੇ ਫਲ ਰੰਗ ਬਿਰੰਗੇ ਕਦੇ ਵੇਖੇ ਨਹੀਂ, ਜੰਗਲੀ ਫਰੂਟ ਨੇ। ਪਰ ਗੁਰੂ ਬਾਬਾ ਜੀ ਦੇ ਮੁੱਖ ਤੋਂ ਇਹ ਤਾਂ ਲੱਗਦਾ ਵੀ ਸਤਿਗੁਰਾਂ ਨੂੰ ਭੁੱਖ ਨਹੀਂ ਕੋਈ। ਭਾਈ ਬਾਲਾ ਜੀ ਕਹਿੰਦੇ ਮੈਂ ਵੀ ਇੱਛਾ ਜ਼ਾਹਰ ਕੀਤੀ ਵੀ ਮੈਂ ਕੁਝ ਨਹੀਂ ਛੱਡਣਾ। ਭਾਈ ਮਰਦਾਨੇ ਨੂੰ ਗੁੱਸਾ ਚੜ ਗਿਆ, ਵੱਟ ਚੜ ਗਿਆ, ਕੋਈ ਤਿੰਨ ਦਿਨ ਚਾਰ ਭੁੱਖਿਆਂ ਨੂੰ ਹੋ ਗਏ। ਜਦੋਂ ਕੋਈ ਚੀਜ਼ ਖਾਣ ਵਾਲੀ ਆ ਜੇ ਤੇ ਨਖਰੇ ਕਰਦੇ ਆ, ਨਾ ਇਹਨਾਂ ਕੁਝ ਖਾਣਾ ਨਾ ਮੈਨੂੰ ਖਾਣ ਦਿੰਦੇ ਨੇ। ਜਦੋਂ ਮੰਤਰੀ ਦੇ ਸਮੇਤ ਰਾਕਸ਼ਾਂ ਦੇ ਰਾਜੇ ਦੇਵਰੂਤ ਨੇ ਹੱਥ ਜੋੜ ਕੇ ਆਖਿਆ ਸੰਤ ਜੀ ਰਜੋਈ ਤਿਆਰ ਹੈ, ਭੋਜਨ ਤਿਆਰ ਹੈ, ਭੋਗ ਲਾ ਲਓ, ਤੇ ਗੁਰੂ ਬਾਬਾ ਜੀ ਨੇ ਇਹਨਾਂ ਦਾ ਬਚਨ ਕੱਟ ਕੇ ਇੱਕ ਬਚਨ ਆਖਿਆ ਉਸ ਵੇਲੇ,
सतगुरु कहिंदे देवलूत बैठ जा, मंत्री बिठा लिया, सारे राक्षस कोले बैठे आ, पर डर नहीं लगता। डर कहदा है? डर सिर्फ अपने मन दा हुंदा है। कोई किसी चीज तो डरदा है, कोई किसी तो डरदा। जिन्हें धागे तवीत ते बन्नी फिरदे लोकी बाहां ते डरी आ, इह साडा काम ना खराब हो जाए, साडी गड्डी ना पलट दे, साडे घर ते कोई कब्जा ही ना कर ले, साडा बैंक ना कोई खाली कर दे, साडा नुकसान ना हो जाए, कोई बीमार ही ना हो जाए। डर आ ना, इह धागिआं नाल डर खत्म हो जाता। लाइसेंस लैण की लोड़ ही नहीं, हथियार का पांच सत्त मौलियां बन लो, डर खत्म हो जाता है। क्योंकि जिन्हें बनिया ने उन्हें जिम्मेवारी ली हुई है भी तेरे ते कोई अटैक नहीं आता, भी चिन्हिया मिसाइल आनगियां मेरे ते डिगण गियां, क्योंकि मैं एंटी रडार रखा हुआ, मैं कर चक देंगे। तम तो पढ़े लिखे लोग तुरे फिरते धागे बन्नी, कहते लै बाबे ने तबीत पाता है, च मूल मंत्र पाया है, चेको अंकार पाया, च फलाना शब्द लिख के पाया है, हुण नहीं कुछ हुंदा। क्यों नहीं हुंदा? जो कर्मा विच लिखे है वह शब्द पाउण तो बाद भी भुगतना पैना। आखो सतनाम बाणी कह रही है, तेरे कर्मा का फल है, तेनू भुगतना पैना, तेनू पखंड ने थोड़ी बचाउणा है। सतगुर कहिंदे भाई माफ करियो, तुहाडी सेवा बड़ी है, तुहाडा प्यार बड़ा है, पर यह भोजन नहीं प्रवान कर सकता, यह सानू पाउंदा नहीं। शोभे परदेस जे लिहो हमारा, असन करें तब अंगीकार। कहिंदे पातशाह क्यों भोजन प्रवान नहीं करते? साहब आखदे जदों तक साडे तो उपदेश नहीं लैंदे उदों तक असीं तुहाडी एक पानी की बूंद भी ग्रहण नहीं करते। उपदेश लैना मतलब सिख बनना पैना, गुरु वाले होना पैने, भाव राक्षस निगुरे ने, इन्हां ने गुरु धारण कीता नहीं। जो नह तुमरो खाई कदापि, ओ सब जीवन की संतापि। फिर उन्हें पूछिया महाराज फिर की होया, इत्थे जंगलां च तोड़े ताजे तोड़े आ जी, छकते लो उपदेश फिर दे दे। भाई बाला जी कहिंदे मैं आखिया तुहाडिया हथां दा खाके असी संताप भुगतांगे, क्योंकि तुहाडी कोई मर्यादा नहीं, तुहाडी कोई रवायत नहीं, तुहाडा कोई जीवन नहीं। अज भी कई साडे च हुंदे आ, लै नगोरे बंदे दे हत्थ नाल खा के की हो जूगा? कोई गुरु साहब ने एवें नहीं लिखता। अज दी साइंस ये गल्लां सिद्ध करदी है, एक पानी दा गलास लैके उहदे कोल चार गालां कढ के पी के वेखो, ते सिमरन करके पी के वेखो पानी दी एनर्जी की है। जिहो जिहा बंदा होएगा ना, जे गुरु नाल जुड़िया सिमरन करदा, उहदी एनर्जी कहते नहीं प्रसाद बनाउंदे जपजी का जाप करो जी, भाई बीबिया प्रसादा बनाउंदियां वाहिगुरु वाहिगुरु करो, उहदा भाव की है? अन्न भोजन पानी जो कुछ भी है ये लिसन करता है, सुनता है, स्रोत नाल सुनता है, वह भर जांदा उहदे च। ते जे हुण तुसीं जिहो जिहे बंदे दे हत्थ दा खाओगे, जे लोकां दी बुद्धि भ्रष्ट क्यों है? क्योंकि घरां च काम करन वाले नेपाली, काम करन वाले बिहारी, जिन्हां दा नहाउणा नहीं, धोणा नहीं, सुचम नहीं, सफाई नहीं कोई, इहो जिहे दुष्टां दे हत्थ दा खा के किहड़ा नाम जप लओगे तुसीं? जिहड़े रोज़ मच्छियां खा के घरां तों आउंदे, मैं नहीं कहिंदा कोई बंदा गलत है, पर प्रीति दा रौला है। जे अमृतधारी बंदा उहनां नास्तकां दे हत्थ दा भोजन खाऊगा, उह किहड़ा रब मना लऊगा? क्योंकि उहने उठणा ही नहीं, उह ते आलस पई रहणी, दलिद्र पिया रहणा है, क्योंकि जिहो जिहा खाएगा उहो जिहा भोगेगा। मन ते असर है, जित पहते तन पीड़ी है, जित खाधे तन पीड़ी है, बाणी लिखदी है ना भी खाण ते पहनण दा असर है। गुरु साहब कहिंदे असीं नहीं छकदे, पहला झूठ उतारो निगुरे पे। मर्ज भी लिखदे आ सतगुर वाजो गुर नहीं कोई, निगुरे का है नाओ बुरा। निगुरे बंदे दा नां लैके भी मूंह झूठा हो जांदा, जे उहदे कोल बह के खा लिया ते किहड़ा जीवन रह गया? ये तो गुरु के बचन ने, साढ़े थोड़ी है। गुरु नानक साहब महाराज आखन लगे, जद तक उपदेश लैके नाम जप के पवित्र नहीं होंगे, भोजन स्वीकार नहीं होना। देव लूत कह जे बिद के हो, श्री प्रभ जी इस बिद में रहो। देव लूत राजा कह लग्या, पातशाह जिवे आप जी कहते हो, जिवे तुहानू पाउंदा है, मैनू प्रवान है, मतलब हमें नहीं है। हुण जिहड़े बाई धार दे राजे सी, गुरु कलगीधर जी नूं की कहिंदे सी? कहिंदे महाराज अमृत वी तुहाडा ही छक लांगे, पर धोती वी लाया करांगे, पग असीं नहीं बन्नणी, टिक्का ला लिया करांगे, बोधी रख लिया करांगे, पर अमृत छक लांगे। महाराज कहिंदे जाओ ओए, सानूं तुहाडी लोड़ ही नहीं गदे, की करना शर्तां नाल, रब मिलदा हुंदा कि ओह शर्तां नाल ते कई वार करजे नहीं रथदे, ते रब कित्थों मिल जांदा? रब मिलदा प्रेम नाल, बिना शर्तां तों।
ਗੁਰੂ ਸਾਹਿਬ ਕਹਿੰਦੇ ਸਾਡਾ ਹੋਣਾ ਪੈਣਾ ਏ। ਰਾਜਾ ਨਿਮਰਤਾ ਜੀ ਕਹਿੰਦਾ ਮਹਾਰਾਜ ਜਿਵੇਂ ਕਹੋਗੇ ਅਸੀਂ ਉਵੇ ਹੀ ਤਿਆਰ ਹਾਂ, ਇਹ ਤਨ ਮਨ ਸਭ ਕੁਝ ਹੁਣ ਆਪ ਜੀ ਦਾ ਏ। ਕਰਹੁੰ ਆਪੇ ਉਪਦੇਸ਼ ਜੋਈ, ਸੁਣ ਕਰ ਕਰੋ ਕਿਰਤ ਮੈਂ ਸੋਈ। ਜੋ ਉਪਦੇਸ਼ ਦਓਗੇ ਅਸੀਂ ਉਹੀ ਕਿਰਤ ਕਰਾਂਗੇ। ਅੱਜ ਉਪਦੇਸ਼ ਦੀ ਸਾਨੂੰ ਕਮੀ ਥੋੜੀ ਹੈ, ਸਾਡੀ ਕਿਰਤ ਨੀ ਹੋ ਜੀ। ਬਾਣੀ ਕਹਿੰਦੀ ਸਤਿਗੁਰ ਕਹਿੰਦੀ ਸਿੱਖਾ ਕਿਰਤ ਦੀ ਰੋਟੀ ਖਾਈ, ਬੇਈਮਾਨੀ ਦਾ ਇੱਕ ਪੈਸਾ ਆਪਣੀ ਔਲਾਦ ਨੂੰ ਨਾ ਦਈ, ਪੁਸ਼ਤਾਂ ਤੱਕ ਨਿਕਲਣਾ। ਪਰ ਨਹੀਂ, ਸੁਣਨ ਚ ਬਹੁਤ ਸੋਹਣਾ ਲੱਗਦਾ ਹੈ, ਕਿਰਤ ਕਰਨੀ ਤੇ ਸੰਬੰਧ ਕੱਢਣਾ ਬਹੁਤ ਸੋਹਣਾ। ਜਦੋਂ ਫੋਲੋ ਕਰਨ ਦੀ ਗੱਲ ਆਉਂਦੀ ਲੈ ਇੱਥੇ ਕਿਹੜਾ ਵੇਖਦਾ, ਓਵਰ ਪਾਰਟ ਟਾਈਮ ਕੰਮ ਕਰ ਲਾਂਗੇ, ਧੋਖਾ ਕਰ ਲਾਂਗੇ, ਫਲਾਣੇ ਤੋਂ ਇੰਨੇ ਪੈਸੇ ਲੈ ਲਾਂਗੇ, ਫਾਈਲ ਉੱਪਰ ਕਰ ਦਾਂਗੇ, ਸਿਫਾਰਿਸ਼ ਲਾ ਦੇਵਾਂਗੇ, ਰਿਸ਼ਵਤ ਲੈ ਲਾਂਗੇ, ਫਿਰ ਕੀ ਹੈ, ਕਿਹੜਾ ਕੋਈ ਦੇਖਦਾ। ਤੇ ਭਾਈ ਕੋਈ ਦੇਖੇ ਨਾ ਦੇਖੀ ਉਹ ਤੇ ਵੇਖਦਾ, ਨਿਕਲਦਾ ਪਰਿਵਾਰਾਂ ਚੋਂ ਹੀ ਆ। ਪਾਪ ਕਰਨ ਵਾਲਿਆਂ ਦੇ ਪਰਿਵਾਰ ਵੇਖ ਲਿਓ, ਜਾਗੇ ਹਾਲਾਤ ਕੀ ਹੈ, ਪੁੱਤ ਪਿਓ ਦੇ ਕਹਿਣੇ ਚ ਨਹੀਂ, ਪਤਨੀ ਪਤੀ ਦੇ ਕਹਿਣੇ ਚ ਨਹੀਂ, ਕਾਹਦਾ ਅਸਰ ਹੈ, ਪਾਪ ਦਾ, ਮਾੜੀ ਕਮਾਈ ਦਾ। ਇਸੇ ਕਰਕੇ ਸਿਆੜੇ ਕਹਿੰਦੇ ਉਹ ਲੁੱਟਦਾ ਲੁੱਟੀ ਜਾਵੇ, ਤੂੰ ਕੀ ਲੈਣਾ, ਤੂੰ ਕਿਉਂ ਚਿੰਤਾ ਕਰਦਾ, ਆਪੀ ਭੁਗਤੂਗਾ। ਗੁਰੂ ਸਾਹਿਬ ਆਖਣ ਲੱਗੇ ਕਹਿੰਦੇ ਇਹ ਉਪਦੇਸ਼ ਲੈ ਕੇ ਕਮਾਉਣਾ ਪੈਣਾ। ਕਹਿੰਦੇ ਮਹਾਰਾਜ ਕਿਰਪਾ ਕਰਿਓ, ਉਪਦੇਸ਼ ਸੁਣ ਕੇ ਕਮਾਵਾਂਗੇ। ਪ੍ਰੈਕਟੀਕਲ ਪ੍ਰੈਕਟੀਕਲਿਟੀ ਹੋਣੀ ਚਾਹੀਦੀ ਹੈ, ਪਰ ਨਹੀਂ ਹੈ ਸਾਡੇ ਕੋਲ। ਸਿਰਫ ਗੱਲਾਂ ਦਾ ਕੜਾ ਸਾਡੇ ਸਾਰਿਆਂ ਕੋਲ ਹੈ, ਜਿਹਨੂੰ ਮਰਜ਼ੀ ਛੇੜ ਲਾ, ਉਹ ਕਹਿੰਦਾ ਲੈ ਤੇ ਇੱਥੋਂ ਵੱਧ ਕਥਾ ਤੇ ਮੈਨੂੰ ਆਉਂਦੀ ਹੈ, ਮੈਂ ਇੰਨੀਆਂ ਸਾਖੀਆਂ ਸੁਣੀਆਂ, ਮੈਨੂੰ ਮੇਰੀ ਦਾਦੀ ਨੇ ਸੁਣਾਈਆਂ, ਵੀ ਅਸਰ ਹੈ ਕੋਈ। ਦਾਦੀ ਤੇ ਵਿਚਾਰੀ ਤੇਰੀ ਕਹਿੰਦੀ ਮਰ ਗਈ ਪੁੱਤ ਵਾਲ ਨਾ ਕਟਾਈ, ਤੂੰ ਤੇ ਮੁੰਡਨ ਕਰਾਈ ਫਿਰਦਾ ਸਰਦਾ। ਦਾਦੀ ਤੇ ਕਹਿੰਦੀ ਸੀ ਪੁੱਤ ਮਾਪਿਆਂ ਦੀ ਇੱਜ਼ਤ ਕਰੀ, ਮਾੜਾ ਕੰਮ ਨਾ ਕਰੀ, ਤੇ ਤੂੰ ਦਾਦੀ ਦੀ ਕਿੰਨੀ ਇੱਜ਼ਤ ਰੱਖੀ ਹੈ। ਅਸੀਂ ਗੱਲਾਂ ਵਾਲੇ ਹਾਂ, ਪੱਲੇ ਸਾਡੇ ਕੱਖ ਨਹੀਂ। ਭਿਖਿਓ ਗੁਣ ਖਾਨੀ, ਮਤ ਕਦਨ ਕੋ ਬੋਲੇ ਬਾਨੀ। ਫਿਰ ਸਤਿਗੁਰਾਂ ਨੇ ਸਾਰੇ ਰਾਕਸ਼ਾਂ ਨੂੰ ਕੋਲ ਬਿਠਾ ਲਿਆ, ਆਪ ਵਿੱਚ ਵਿਚਾਲੇ ਬੈਠੇ, ਕਹਿੰਦੇ ਆਖੋ ਸਤ ਕਰਤਾਰ। ਸਭ ਨੇ ਬੋਲਿਆ ਤੇ ਰਸਨਾ ਤੋਂ ਗੁਰੂ ਬਾਬਾ ਜੀ ਨੇ ਆਖਿਆ ਬੋਲੋ ਸਤਨਾਮ ਵਾਹਿਗੁਰੂ। ਸੁਣ ਕੇ ਸਾਰਿਆਂ ਨੇ ਬੋਲਿਆ, ਰਾਕਸ਼ਾਂ ਨੇ। ਇਸ ਨਾਮ ਨੇ ਇੱਕ ਪਲ ਦੇ ਵਿੱਚ ਅੰਦਰ ਪਵਿੱਤਰ ਪਾਕ ਬਣਾਤਾ। ਪ੍ਰਿਥਮ ਤਜਿਹੋ ਆ ਮਿਖ ਕੋ ਖਾਨਾ, ਕਰਿਹੋ ਜਾ ਸਹਿਤ ਜੀਵਨ ਹਾਨਾ। ਸਤਿਗੁਰ ਕਹਿੰਦੇ ਪਹਿਲਾ ਗੁਣ ਨੋਟ ਕਰਿਓ, ਜੇ ਰੱਬ ਨੂੰ ਮਿਲਣਾ ਹੈ, ਆਮਿਖ ਨਾਮ ਹੁੰਦਾ ਵਾਸ ਦਾ, ਇਹ ਤੇ ਰਾਕਸ਼ਾਂ ਦਾ ਖਾਣਾ ਹੈ। ਸਤਿਗੁਰ ਕਹਿੰਦੇ ਕਿਸੇ ਜੀਵ ਦੀ ਹੱਤਿਆ ਨਹੀਂ ਕਰਨੀ, ਜੀਵ ਦਾ ਕਤਲ ਨਹੀਂ ਕਰਨਾ, ਤੇ ਕਤਲ ਕਰਕੇ ਉਹਦਾ ਵਾਸ ਨਹੀਂ ਖਾਣਾ। ਤੇ ਜੇ ਹੁਣ ਬਾਕੀ ਧਰਮਾਂ ਦੇ ਲੋਕ ਖਾਂਦੇ ਆ ਤੇ ਖਾਣ ਸਿੱਖ ਵੀ, ਤੇ ਫਿਰ ਇਸ ਧਰਮ ਦੀ ਲੋੜ ਕੀ ਹੈ ਜੀ, ਦੱਸੋ ਤੇ ਸਹੀ। ਮੰਨ ਲਓ ਮੁਸਲਮਾਨ ਵੀਰ ਖਾਂਦੇ ਆ, ਸੁਭਾਵਿਕ ਗੱਲ ਹੈ, ਮੁਬਾਰਕ ਉਹਨਾਂ ਨੂੰ ਧਰਮ ਹੈ। ਹਿੰਦੂ ਵੀਰ ਖਾਂਦੇ ਆ, ਕਹਿੰਦੇ ਬੱਕਰਾ ਵੱਢ ਕੇ ਕੋਹੇ ਬੱਕਰਾ ਰਿੰਨ ਖਾਂਦਾ, ਮੁਬਾਰਕ ਹੈ। ਇਹਨਾਂ ਦੋਨਾਂ ਤੋਂ ਅਲੱਗ ਸਿੱਖ ਧਰਮ ਕਿਵੇਂ ਹੈ, ਇਹਦੀ ਲੋੜ ਕੀ ਪਏਗੀ? ਜੀ ਇਹਨੇ ਵੀ ਉਹੀ ਕੁਝ ਡੱਫਣਾ ਸੀ, ਆਖੋ ਸਤਨਾਮ, ਫਿਰ ਵੱਖ ਕੀ ਹੈ, ਹੈ ਵੱਖ। ਫਿਰ ਤੇ ਉਹ ਵੀ ਖਾਈ ਪੀ ਜਾਂਦੇ, ਤੂੰ ਵੀ ਖਾਈ ਜਾ, ਤੂੰ ਵੱਖਰਾ ਕਿਵੇਂ ਹੋ ਗਿਆ, ਤੂੰ ਅਲੱਗ ਕਿਵੇਂ ਹੋ ਗਿਆ? ਅਲੱਗ ਤਾਂ ਸੀ, ਜੋ ਦੂਜੇ ਕਰਦੇ ਸੀ ਉਹ ਤੂੰ ਨਹੀਂ ਸੀ ਕਰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਰਾਕਸ਼ਾਂ ਨੂੰ ਕਹਿੰਦੇ ਆ, ਇੱਥੇ ਦੇ ਬੰਦੇ, ਮੈਂ ਕਹਿੰਦਾ ਅੱਜ ਕੱਲ੍ਹ ਵੱਡੇ ਵੱਡੇ ਗਾਤਰੇ ਪਾਏ, ਮਾਫ ਕਰਿਓ, ਕਹਿੰਦੇ ਦੁੱਖ ਬਹੁਤ ਲੱਗਦਾ ਸਿੱਖੀ ਦੀਆਂ ਸਟੇਜਾਂ। ਫੋਨ ਕਰਕੇ ਬਾਬਾ ਜੀ ਇਹ ਮਾੜਾ ਮੋਟਾ ਮਾਸ ਖਾ ਸਕਦੇ ਆ ਜੀ? ਕਿਉਂ, ਸਾਨੂੰ ਕਿਉਂ ਪੁੱਛਦੇ ਆ? ਵੀ ਚੱਲ ਇਹ ਤੇ ਵਿਚਾਰੇ ਖਾਂਦੇ ਨੀ, ਜੇ ਧਰਮ ਰਾਜ ਘੜੀਸੂ ਤੇ ਬਾਬੇ ਦਾ ਨਾਂ ਲੈ ਦਾਂਗੇ, ਆਖੋ ਸਤਨਾਮ, ਵੀ ਉਹੀ ਕਹਿੰਦਾ ਸੀ ਵੀ ਖਾ ਸਕਦੇ ਆ। ਬਾਬਾ ਜੀ ਪੰਜ ਰਤਨੀ ਪੀ ਸਕਦੇ ਆ, ਭਾਈ ਡੱਫ ਜੋ ਮਰਜ਼ੀ ਕਰ, ਸਾਨੂੰ ਕਿਉਂ ਪੁੱਛਦਾ ਹੈ? ਸਭ ਤੋਂ ਸਰਟੀਫਿਕੇਟ ਕਿਉਂ ਮੰਗਦਾ ਹੈ? ਤੇਰਾ ਜੀ ਕਰਦਾ ਤੂੰ ਖਾ, ਫਿਰ ਉਹ ਲੋਕ ਕਹਿਣਗੇ ਲੈ ਮਹਾਰਾਜ ਨੇ ਆਹ ਖਾਧਾ, ਗੁਰੂ ਸਾਹਿਬ ਨੇ ਆਹ ਕਿਹਾ, ਫਲਾਣੀ ਤਾਂ ਆਹ ਗੁਰਦੁਆਰਾ ਬਣਿਆ। ਇਹ ਕੌਣ ਜਿਹੜਾ ਅਜੇ ਧਰਮੀ ਬਣ ਕੇ ਵੀ ਸਵਾਦਾਂ 'ਚ ਫਸਿਆ, ਉਹਨੂੰ ਰੱਬ ਕਿੱਥੋਂ ਮਿਲ ਜੂਗਾ? ਉਹਨੇ ਕੀ ਕਮਾ ਲੈਣਾ ਜੀਵਨ 'ਚੋਂ ਤੇ ਅਜੇ ਵੀ ਆਪਣੀ ਜੀਭ ਪਿੱਛੇ ਤੁਰਿਆ ਫਿਰਦਾ? ਮਹਾਰਾਜ ਕਹਿੰਦੇ ਰਾਕਸ਼ਾਂ ਨੂੰ ਤੁਸੀਂ ਮਾਸ ਖਾਣਾ ਛੱਡੋ, ਜੀਵਾਂ ਦੀ ਹੱਤਿਆ ਕਰਨੀ ਨਹੀਂ। ਸਿਮਰੋ ਬੋਹਰ ਨਾਮ ਸੁਖ ਪਾਈ, ਦਵੈ ਲੋਕਣ ਜੋ ਹੋਤ ਸਹਾਈ। ਭਾਈ ਪਰਮੇਸ਼ਰ ਦਾ ਨਾਮ ਜਪਣਾ ਹੈ, ਸੁਰਾਪਾਨ ਸ਼ਰਾਬ ਨਹੀਂ ਪੀਣੀ। ਇਹ ਸਮਝ ਲਓ ਵੀ ਉਪਦੇਸ਼ ਹੈ, ਕਿ ਸ਼ੇਰ ਨੂੰ ਕਿਹਾ ਜਾ ਰਿਹਾ ਵੀ ਮਾਸ ਨਹੀਂ ਖਾਣਾ, ਘਾਹ ਖਾਣਾ, ਪਰ ਉਹ ਭਾਣਾ ਬੰਨਦਾ ਨਾ, ਕਹਿੰਦਾ ਸਤ ਬਚਨ ਜੀ। ਤੇ ਇੱਥੇ ਬੱਕਰੇ ਨੂੰ ਕਹਿ ਦਿਓ ਮਾਸ ਨਹੀਂ ਖਾਣਾ, ਕਹਿੰਦਾ ਨਾ ਮੈਂ ਤੇ ਖਾਊ। ਉਹ ਕਹਿੰਦੇ ਤੇਰੇ ਲਈ ਰੱਬ ਨੇ ਘਾਹ ਬਣਾਇਆ, ਕਹਿੰਦਾ ਨਹੀਂ ਮੈਂ ਖਾਊ। ਉਹ ਹਾਲ ਆ ਸਾਡੇ ਲੋਕਾਂ ਦਾ, ਧਾਰਮਿਕ ਬਣ ਕੇ ਵੀ ਸਾਡੀ ਬਿਰਤੀ ਅੱਜ ਤੱਕ ਖਾਣ ਪੀਣ ਤੋਂ ਬਾਹਰ ਨਹੀਂ ਆਈ।
ਇਹ ਲੜਨਗੇ ਧਰਮ ਜੋਧਾ ਖੋ ਸਤਨਾਮ, ਇਹ ਲੜਨਗੇ ਸਵਾ ਸਵਾ ਲੱਖ ਨਾਲ ਜਿਹੜੇ ਲੁੱਕ ਲੁੱਕ ਕੇ ਖਾਂਦੇ ਪੀਂਦੇ, ਇਹਨਾਂ ਦੇ ਪਿੱਛੇ ਧਰਮ ਖੜੇ ਆ। ਤੇ ਫਿਰ ਸਾਡੇ ਵਰਗੇ ਕਹਿੰਦੇ ਲੋ ਜੀ ਮੈਂ ਫਲਾਉਣਾ ਸਿੱਖ ਦਾਰੂ ਪੀਂਦਾ ਵੇ, ਉਹ ਸਿੱਖ ਨਹੀਂ ਸੀ ਪੀਂਦਾ, ਲਾਲਚੀ ਬੰਦਾ ਪੀਂਦਾ ਸੀ ਸਿੱਖ ਤੇ ਉਹ ਜਿਹਨੇ ਆਪਾਂ ਕੁਰਬਾਨ ਆਪਣੇ ਗੁਰੂ ਲਈ ਜਿਉਂਦਿਆਂ ਕਰਤਾ। ਇਹੋ ਜਿਹੇ ਸਿੱਖ ਅੱਜ ਵੀ ਬੜੇ ਆ, ਦਰਸ਼ਨ ਕਰੋ ਤੇ ਸਹੀ ਉਹਨਾਂ ਦੇ, ਬੰਦਗੀ ਵਾਲਿਆਂ ਨੂੰ ਵੇਖੋ ਤੇ ਸਹੀ। ਅਸੀਂ ਪਤਾ ਕਿਹਨਾਂ ਨੂੰ ਵੇਖਦੇ, ਜਿਹੜੇ ਟੈਂਪਰੇਰੀ ਆ ਵਿਚਾਰੇ, ਟਾਈਮ ਪਾਸ ਜਾ ਕਰਨ ਆਏ ਹੋਏ ਆ, ਸਿੱਖ ਬਣੇ ਆ, ਸਾਰਾ ਕੁਝ ਖਾਈ ਪੀ ਜਾਂਦੇ, ਅਸੀਂ ਉਹਨਾਂ ਨੂੰ ਸਿੱਖ ਸਮਝੋ, ਪਾਠ ਕਰ, ਫਿਰ ਕੀ ਹੋ ਜਾ ਕਰਦਾ? ਪਾਠ ਤੇ ਰਾਕਸ਼ਸ ਵੀ ਕਰਦੇ ਆ, ਪਾਠ ਤੇ ਮਨਮੁਖ ਲੋਕ ਵੀ ਕਰਦੇ ਆ, ਜਿਹੜੇ ਧਰਮੀ ਨਹੀਂ ਉਹ ਵੀ ਕਰਦੇ ਆ। ਪਾਠ ਕਰਨਾ ਵੱਡੀ ਗੱਲ ਹੈ, ਵੱਡੀ ਉਸ ਦਿਨ ਹੋਏਗੀ ਜਿਸ ਦਿਨ ਗੁਰੂ ਵਾਲਾ ਬਣ ਕੇ ਨਾਮ ਜਪੇਗਾ, ਗੁਰੂ ਵਾਲਾ ਹੋ ਕੇ ਬਾਣੀ ਪੜ੍ਹੇਗਾ, ਸਤਿਗੁਰ ਦਾ ਬਚਨ ਕਮਾ ਕੇ ਧਰਮੀ ਹੋਏਗਾ, ਗੱਲ ਉਸ ਦਿਨ ਵੱਡੀ ਹੈ। ਏਦਾਂ ਦੇ ਛਿੱਕਾ ਮਾਰਦੇ ਵੀ ਲੋਕ ਵਾਹਿਗੁਰੂ ਕਹਿੰਦੇ ਫਿਰ ਉਹ ਮੁਕਤ ਹੋ ਗਏ। ਮਹਾਰਾਜ ਨੇ ਕਿਹਾ ਨਾ ਰਾਮ ਰਾਮ ਕਰਤਾ ਸਭ ਜੱਗ ਫਿਰੈ ਰਾਮ ਨਾ ਪਾਇਆ, ਨਹੀਂ ਮਿਲਦਾ ਰੱਬ। ਗੁਰੂ ਸਾਹਿਬ ਕਹਿੰਦੇ ਇਹਨਾਂ ਨੂੰ ਭੋਜਨ ਛੱਡੋ ਆਪਣਾ, ਬਿਰਤੀ ਤਿਆਗੋ, ਪਰਮੇਸ਼ਰ ਦਾ ਨਾਮ ਜਪੋ। ਕਾਲ ਪਾ ਤੁਮ ਕੁਲ ਮਾਹੀ ਭਇਓ ਪ੍ਰਹਿਲਾਦ ਜਪਿਓ ਮੁਖ ਤਾਹੀ। ਗੁਰੂ ਬਾਬਾ ਜੀ ਦਾ ਬਚਨ ਉਹਨਾਂ ਸੱਤ ਬਚਨ ਕਹਿ ਕੇ ਮੰਨਿਆ। ਇੱਕ ਵਾਰ ਵੀ ਨੀ ਕਿਹਾ ਮਹਾਰਾਜ ਅਸੀਂ ਰਾਕਸ਼ਾਂ ਸੀ ਤੇ ਮਾਸ ਖਾਣਾ, ਅਸੀਂ ਕੀ ਖਾਵਾਂਗੇ ਜੀ? ਫਲ ਖਾਵਾਂਗੇ। ਮਹਾਰਾਜ ਕਹਿੰਦੇ ਭਾਵੇਂ ਪੱਤੇ ਤੇ ਫਲ ਖਾ ਕੇ ਗੁਜ਼ਾਰਾ ਕਰਿਓ, ਪਰ ਜੀਵਾਂ ਦੀ ਹੱਤਿਆ ਨਹੀਂ ਕਰਨੀ, ਤਰਸ ਕਰਨਾ ਸਤ ਬਚਨ। ਰਾਕਸ਼ ਬਦਲ ਗਏ ਪਰ ਸਾਡੇ ਟੈਂਪਰੇਰੀ ਸਿੱਖ ਨਹੀਂ ਬਦਲੇ। ਆਖੋ ਸਤਨਾਮ। ਇਹ ਕਹਿੰਦੇ ਬਾਬਾ ਸਾਡਾ ਜੀ, ਅਸੀਂ ਜੋ ਮਰਜ਼ੀ ਕਰੀਏ। ਸੋ ਸਮਾਂ ਸਮਾਪਤ ਆ, ਜਿਵੇਂ ਗੁਰੂ ਸਾਹਿਬ ਕਿਰਪਾ ਕਰਨਗੇ ਕੱਲ੍ਹ ਦੇ ਦੀਵਾਨਾ 'ਚ ਆਨੰਦ ਮਾਣਾਂਗੇ।